ਪੁੱਤ ਹਾਂ ਜੀ ਪਾਪਾ ਜੀ, ਤੇਰੇ ਨਾਲ ਇੱਕ ਗੱਲ ਕਰਨੀ ਹੈ। ਦੱਸੋ ਪਾਪਾ ਜੀ। ਪੁੱਤ ਮੈਨੂੰ ਪਤਾ ਲੱਗਿਆ ਤੂੰ ਘਰੋਂ ਪੈਸੇ ਚੋਰੀ ਕਰਕੇ ਜੂਆ ਖੇਡਦਾ। ਨਹੀਂ ਪਾਪਾ ਜੀ, ਪੁੱਤ ਦੇਖ, ਜੂਆ ਤਾਂ ਐਸੀ ਚੀਜ਼ ਆ, ਬੰਦਾ ਇੱਕ ਦਿਨ ਜਿੱਤਦਾ, ਦੂਜੇ ਦਿਨ ਹਾਰਦਾ, ਤੀਜੇ ਦਿਨ ਜਿੱਤਦਾ, ਚੌਥੇ ਦਿਨ ਹਾਰਦਾ, ਪੰਜਵੇਂ ਦਿਨ ਜਿੱਤਦਾ, ਛੇਵੇਂ ਦਿਨ ਹਾਰਦਾ। ਪੁੱਤ ਜੂਆ ਨਹੀਂ ਖੇਡਣਾ ਚਾਹੀਦਾ, ਸਮਝ ਗਿਆ ਪੁੱਤ? ਹਾਂ ਜੀ ਸਮਝ ਗਿਆ ਪਾਪਾ ਜੀ। ਕੀ ਸਮਝਿਆ? ਇਹੀ ਕਿ ਹੁਣ ਜੂਆ ਮੈਂ ਇੱਕ ਦਿਨ ਛੱਡ ਕੇ ਖੇਡਿਆ ਕਰੂੰ। ਪੁੱਤ ਹਾਂਜੀ ਪਾਪਾ ਜੀ। ਮੈਨੂੰ ਪਤਾ ਲੱਗਿਆ ਤੂੰ ਦਾਰੂ ਪੀਨਾ। ਨਹੀਂ ਪਾਪਾ ਜੀ, ਤੁਹਾਨੂੰ ਕਿਹਨੇ ਕਹਿਤਾ? ਪੁੱਤ ਮੈਨੂੰ ਪਤਾ ਲੱਗਿਆ, ਝੂਠ ਨਾ ਬੋਲ ਮੇਰੇ ਨਾਲ। ਮੈਂ ਝੂਠ ਨਹੀਂ ਬੋਲਦਾ ਪਾਪਾ ਜੀ, ਮੈਂ ਨਹੀਂ ਪੀਂਦਾ। ਮੈਂ ਤੈਨੂੰ ਕਹਿ ਰਿਹਾ ਝੂਠ ਨਾ ਬੋਲ, ਮੈਨੂੰ ਸਭ ਪਤਾ। ਮੈਂ ਨਹੀਂ ਪੀਂਦਾ, ਤੁਹਾਨੂੰ ਕਿਹਨੇ ਕਹਿਤਾ ਪਾਪਾ ਜੀ? ਮੈਂ ਬੰਦੇ ਦੀ ਅੱਖ ਦੇਖ ਕੇ ਪਛਾਣ ਲਾਂ, ਸਮਝ ਗਿਆ? ਤੂੰ ਪੀਨਾ, ਝੂਠ ਬੋਲਦਾ ਮੇਰੇ ਨਾਲ। ਮੈਂ ਨਹੀਂ ਪੀਂਦਾ ਪਾਪਾ ਜੀ, ਤੁਹਾਨੂੰ ਕਿਹਨੇ ਕਹਿਤਾ? ਚੱਲ ਇੱਕ ਕੰਮ ਕਰ ਫਿਰ, ਹਾਂਜੀ ਪਾਪਾ ਜੀ, ਅਲਵਰ ਪੈਸੇ ਮੇਰੇ ਇੱਕ ਰੋਲ ਸੈਕ ਦਾ ਪਵਾ ਲੈ ਕੇ ਆ। ਸੋ ਹੋਰ ਜਦੋਂ ਬਲੰਡਰ ਹੀ ਲੈਣ ਨਾ। ਤੈਨੂੰ ਮੈਂ ਦੱਸਾਂ, ਨਾ ਪਤਾ ਨਾ ਓਹੋ, ਧੁੱਪ ਕਿੰਨੀ ਤੇਜ਼ ਹੈ ਜੇ ਮੇਰਾ ਪਸੀਨੇ ਨਾਲ ਇਹ ਹਾਲ ਹੋ ਗਿਆ, ਬੇਚਾਰੇ ਪੰਛੀਆਂ ਦਾ ਕੀ ਹੁੰਦਾ ਹੋਊਗਾ। ਮੈਂ ਕੁਛ ਕਰਦਾ, ਪੰਛੀਆਂ ਨੂੰ ਪਾਣੀ ਪਿਲਾ ਦਿੰਦਾ, ਵਿਚਾਰੇ ਪਿਆਸੇ ਹੋਣਗੇ। ਪਾਪਾ ਜੀ ਵੀ ਖੁਸ਼ ਹੋ ਜਾਣਗੇ, ਅੱਜ ਮੈਨੂੰ ਸ਼ਾਬਾਸ਼ੀ ਦੇਣਗੇ ਕਿ ਪੁੱਤ ਕੋਈ ਤਾਂ ਚੰਗਾ ਕੰਮ ਕੀਤਾ, ਪੰਛੀਆਂ ਨੂੰ ਪਾਣੀ ਪਿਲਾਇਆ। ਤੇਰੇ ਸਾਲੇ ਦੀ, ਤੈਨੂੰ ਪਤਾ ਨੀ ਲੱਗਿਆ ਸਾਲਾ ਘਰ ਦੀ ਕੱਟੀ ਸਾਰੂ ਸੀ ਮੇਰੀ? ਮੇਰੇ ਘਰ ਦੇ ਕਦੇ ਦਾਰੂ ਪਿਆ ਤੀ ਬੱਚਿਆਂ ਨੂੰ। ਇਹ ਵਾਕੂਫ ਜਿਹਾ